ਈਸਾਈ ਪ੍ਰਚਾਰਕਾਂ ਅਤੇ ਉਹਨਾਂ ਦੀਆਂ ਭਵਿੱਖਬਾਣੀਆਂ ਹਮੇਸ਼ਾ ਇੱਕ ਦਿਲਚਸਪ ਅਤੇ ਮਨੋਰੰਜਕ ਵਿਸ਼ਾ ਹੁੰਦੀਆਂ ਹਨ। ਤਾਂ ਆਓ ਪਿਛਲੇ ਸਾਲ ਇੱਕ ਪ੍ਰਸਿੱਧ ਔਰਤ ਪ੍ਰਚਾਰਕ ਦੀ ਇਸ ਵੀਡੀਓ ਵਿੱਚ ਇੱਕ ਨਾਟਕੀ ਭਵਿੱਖਬਾਣੀ ਵੇਖੀਏ ਜੋ ਪੰਜਾਬ ਤੋਂ ਹੈ ਅਤੇ ਉਹ ਸਮੁੰਦਰ ਵਿੱਚ ਤਬਾਹੀ, ਜਹਾਜ਼ ਡੁੱਬਣ ਬਾਰੇ ਹੈ। ਆਓ ਵੇਖੀਏ ਕਿ ਕੀ ਇਹ ਸੱਚ ਹੋਈ ਜਾਂ ਨਹੀਂ, ਜਾਂ ਕਿਵੇਂ ਉਹ ਦਾਅਵਾ ਕਰਦੀ ਹੈ ਕਿ ਇਹ ਪੂਰੀ ਹੋਈ। ਇਹ ਭਵਿੱਖਬਾਣੀ ਇੱਕ ਖਾਸ ਪਾਸਟਰ ਗੁਰਸ਼ਰਨ ਦਿਓਲ ਨੇ ਕੀਤੀ ਸੀ। ਹੁਣ ਇਹ ਔਰਤ ਹਰਪ੍ਰੀਤ ਦਿਓਲ ਦੀ ਪਤਨੀ ਹੈ, ਜੋ ਪੰਜਾਬ ਵਿੱਚ ਇੱਕ ਮਸ਼ਹੂਰ ਪਾਦਰੀਆਂ ਵਿੱਚੋਂ ਇੱਕ ਹੈ ਅਤੇ ਜੋ ਜਲੰਧਰ ਦੇ ਪੰਜਾਬ ਵਿੱਚ ਖੋਜੇਵਾਲ ਪਿੰਡ ਤੋਂ ਕੰਮ ਕਰਦੇ ਹਨ। ਅਤੇ ਉਹ ਵੀ ਆਪਣੇ ਪਤੀ ਵਾਂਗੂ ਉਨੀ ਹੀ ਪ੍ਰਮੁੱਖ ਭੂਮਿਕਾ ਨਿਭਾ ਰਹੀ ਹੈ ਜਿਵੇਂ ਕਿ ਇਹਨਾਂ ਪਾਦਰੀਆਂ ਦੀਆਂ ਬਹੁਤ ਸਾਰੀਆਂ ਪਤਨੀਆਂ ਕਰਦੀਆਂ ਲੱਗਦੀਆਂ ਹਨ ਅਤੇ ਆਪਣੀ ਖੁਦ ਦੀ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਮੌਜੂਦਗੀ ਅਤੇ ਮਸ਼ਹੂਰੀ ਇਕੱਠੀ ਕਰ ਰਹੀ ਹੈ। ਹੁਣ ਇਹ ਔਰਤ ਬਹੁਤ ਸਾਰੀਆਂ ਕੱਚੀਆਂ ਪੱਕੀਆਂ ਭਵਿੱਖਬਾਣੀਆਂ ਕਰਦੀ ਹੈ, ਇੱਥੋਂ ਤੱਕ ਕਿ ਇਸ ਤੋਂ ਵੀ ਵੱਧ ਪੁਰਾਣੇ ਨੇਮ ਦੇ ਸਾਰੇ ਨਬੀਆਂ ਨੇ ਮਿਲ ਕੇ ਕੀਤੀਆਂ। ਇਸ ਲਈ ਅਸੀਂ ਅਗਲੇ ਸਮੇਂ ਵਿੱਚ ਉਸ ਕੋਲ ਵਾਪਸ ਆਵਾਂਗੇ ਅਤੇ ਉਸ ਦੀਆਂ ਹੋਰ ਭਵਿੱਖਬਾਣੀਆਂ ਅਤੇ ਅਸਫਲਤਾਵਾਂ ਵੱਲ ਧਿਆਨ ਦੇਵਾਂਗੇ। ਹੁਣ ਕੀ ਕਿਸੇ ਨੂੰ ਇਸ ਤਰ੍ਹਾਂ ਦੀਆਂ ਡਰਾਉਣੀਆਂ ਭਵਿੱਖਬਾਣੀਆਂ ਕਰਨੀਆਂ ਚਾਹੀਦੀਆਂ ਹਨ? ਇਸ ਤਰ੍ਹਾਂ ਦੇ ਭੋਲੇ ਭਾਲੇ ਪਿੰਡਾਂ ਦੇ ਦਰਸ਼ਕਾਂ ਲਈ ਜੋ ਇਹ ਲੋਕ ਇਕੱਠੇ ਕਰਦੇ ਹਨ ਇੱਕ ਹੋਰ ਵਿਸ਼ਾ ਹੈ, ਪਰ ਮੈਂ ਭਰੋਸੇਯੋਗ ਅਤੇ ਭੋਲੇ ਲੋਕਾਂ ਨੂੰ ਤਬਾਹੀਆਂ ਦੀ ਭਵਿੱਖਬਾਣੀ ਕਰਨ ਦੇ ਨੈਤਿਕਤਾ ਨੂੰ ਕਿਸੇ ਹੋਰ ਵਾਰ ਲਈ ਛੱਡ ਦਿੰਦਾ ਹਾਂ। ਆਓ ਖੁਦ ਵੀਡੀਓ ਤੇ ਆਈਏ। ਹੁਣ ਜਿਵੇਂ ਕਿ ਤੁਸੀਂ ਸਿਰਲੇਖ ਅਤੇ ਦਿਖਾਈਆਂ ਤਸਵੀਰਾਂ ਤੋਂ ਵੇਖ ਸਕਦੇ ਹੋ, ਉਹ ਕੋਸ਼ਿਸ਼ ਕਰ ਰਹੀ ਹੈ ਇਹ ਦਿਖਾਉਣ ਦੀ ਕਿ ਇਹ ਇੱਕ ਵੱਡੀ ਘਟਨਾ ਹੈ ਅਤੇ ਲੱਗਦਾ ਹੈ ਕਿ ਉਹ ਸ਼ਾਇਦ ਕਿਸੇ ਕਰੂਜ਼ ਜਹਾਜ਼ ਬਾਰੇ ਗੱਲ ਕਰਨ ਵਾਲੀ ਹੈ, ਕਿਸੇ ਵੱਡੀ ਚੀਜ਼ ਬਾਰੇ ਅਤੇ ਬਹੁਤ ਦੁਖਦਾਈ ਤੌਰ ਤੇ ਜ਼ਿੰਦਗੀ ਦੇ ਵੱਡੇ ਨੁਕਸਾਨ ਬਾਰੇ ਵੀ। ਹੁਣ ਕਿਸੇ ਕਾਰਨ ਕਰਕੇ ਉਹ ਦਿਖਾ ਰਹੀ ਹੈ ਜੋ ਲੱਗਦਾ ਹੈ ਡਿਜੀਟਲੀ ਬਣਾਈਆਂ ਤਸਵੀਰਾਂ ਵੀਡੀਓ ਵਿੱਚ ਵੱਖ-ਵੱਖ ਜਹਾਜ਼ਾਂ ਦੀਆਂ। ਉੱਪਰ ਖੱਬੇ ਪਾਸੇ ਵੀ 20ਵੀਂ ਸਦੀ ਦੇ ਸਟਾਈਲ ਦਾ ਇੱਕ ਜਹਾਜ਼ ਹੈ। ਮੈਨੂੰ ਯਕੀਨ ਨਹੀਂ ਕਿ ਉਹ ਜਾਣਦੀ ਹੈ ਕਿ ਇਹ ਇਤਿਹਾਸ ਦੇ ਪੁਰਾਣੇ ਸਮੇਂ ਦਾ ਇੱਕ ਸਮੁੰਦਰੀ ਜਹਾਜ਼ ਹੈ। ਅੱਜ ਕੱਲ੍ਹ ਉਸ ਤਰ੍ਹਾਂ ਦੇ ਜਹਾਜ਼ ਜ਼ਾਹਿਰ ਤੌਰ ਤੇ ਬਹੁਤ ਘੱਟ ਮਿਲਦੇ ਹਨ। ਉਸ ਦੇ ਨਾਲ ਉਸ ਕੋਲ ਦੂਜੇ ਵਿਸ਼ਵ ਯੁੱਧ ਦੇ ਜੰਗੀ ਜਹਾਜ਼ ਦੀ ਕਿਸੇ ਤਰ੍ਹਾਂ ਦੀ ਤਸਵੀਰ ਹੈ। ਦੁਬਾਰਾ ਸਾਡੇ ਕੋਲ ਹੁਣ ਉਹਨਾਂ ਵਿੱਚੋਂ ਬਹੁਤੇ ਨਹੀਂ ਰਹੇ। ਦੁਬਾਰਾ ਮੈਨੂੰ ਯਕੀਨ ਨਹੀਂ ਕਿ ਉਹ ਜਾਂ ਉਸ ਦੀ ਟੀਮ ਜਾਣਦੀ ਹੈ ਕਿ ਇਹ ਇੱਕ ਹੋਰ ਦੌਰ ਦਾ ਜੰਗੀ ਜਹਾਜ਼ ਹੈ। ਫਿਰ ਹੇਠਾਂ ਇੱਕ ਹੋਰ ਡਿਜੀਟਲ ਤਸਵੀਰ ਹੈ ਅਤੇ ਉਹ ਲੱਗਦੀ ਹੈ ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਪਾਗਲ ਹੋ ਗਈ ਹੋਵੇ। ਮੈਂ ਨਹੀਂ ਸਮਝ ਸਕਦਾ ਕਿ ਇਹ ਕਿਸ ਤਰ੍ਹਾਂ ਦਾ ਜਹਾਜ਼ ਹੈ। ਇਹ ਮੰਨਿਆ ਜਾਂਦਾ ਹੈ ਇਹ ਕੁਝ ਹੱਦ ਤੱਕ ਕਿਸੇ ਡਰਾਉਣੀ ਫਿਲਮ ਵਿੱਚੋਂ ਕੱਢਿਆ ਲੱਗਦਾ ਹੈ। ਇਸ ਲਈ ਜੇਕਰ ਤੁਸੀਂ ਇਹ ਸਭ ਸਮਝ ਸਕਦੇ ਹੋ ਤਾਂ ਤੁਸੀਂ ਮੈਥੋਂ ਬਿਹਤਰ ਹੋ। ਪਰ ਮੁੱਖ ਤਸਵੀਰ ਇੱਕ ਵਧੇਰੇ ਆਧੁਨਿਕ ਦਿੱਖ ਵਾਲੇ ਕਰੂਜ਼ ਜਹਾਜ਼ ਦੀ ਹੈ ਜਿਸ ਵਿੱਚ ਬਹੁਤ ਸਾਰੇ ਲੱਗਦੇ ਹਨ ਲੋਕ ਉਸ ਦੇ ਉੱਪਰੀ ਡੈਕਾਂ ਤੇ ਬਚਾਅ ਦੀ ਉਡੀਕ ਕਰਦੇ ਹਨ। ਦੁਬਾਰਾ ਇੱਕ ਡਿਜੀਟਲ ਤਸਵੀਰ, ਇਸ ਲਈ ਉਸ ਦੀ ਟੀਮ ਕਿਸੇ ਕਿਸਮ ਦੇ ਆਏ ਤਸਵੀਰ ਬਣਾਉਣ ਵਾਲੇ ਸੰਦਾਂ ਦੀ ਵਰਤੋਂ ਕਰਦੀ ਕਾਫੀ ਰੁੱਝੀ ਹੋਈ ਲੱਗਦੀ ਹੈ ਅਤੇ ਇਸ ਨੂੰ ਹੋਰ ਵੀ ਨਾਟਕੀ ਦਿਖਾਉਣ ਲਈ ਹੇਠਾਂ ਉਸ ਨੇ ਵੱਡੇ ਮੋਟੇ ਅੱਖਰਾਂ ਵਿੱਚ ਉਹ ਤਾਰੀਖ ਉਬਾਰੀ ਹੈ ਜਿਸ ਦਿਨ ਉਸ ਨੇ ਭਵਿੱਖਬਾਣੀ ਕੀਤੀ ਸੀ ਅਤੇ ਉੱਪਰ ਹੋਰ ਵੀ ਵੱਡੇ ਅੱਖਰਾਂ ਵਿੱਚ ਇੱਕ ਦਲੇਰ ਬਿਆਨ ਹੈ, ਭਵਿੱਖਬਾਣੀ ਪੂਰੀ ਹੋਈ। ਅਤੇ ਜੇਕਰ ਅਸੀਂ ਵੀਡੀਓ ਵਿੱਚ ਕੁਝ ਸਕਿੰਟ ਅੱਗੇ ਵਧੀਏ, ਵੱਡੇ ਅੱਖਰਾਂ ਵਿੱਚ ਇੱਕ ਹੋਰ ਟੈਕਸਟ ਪੰਜਾਬੀ ਵਿੱਚ ਆਉਂਦਾ ਹੈ, ਇਸ ਵਾਰ ਪੀਲੇ ਅੱਖਰਾਂ ਵਿੱਚ, ਅਤੇ ਉਸਨੇ ਲਿਖਵਾਇਆ ਹੈ ਸਮੁੰਦਰੀ ਜਹਾਜ਼ ਡੁੱਬਾ, ਮਤਲਬ ਸਮੁੰਦਰੀ ਜਹਾਜ਼ ਡੁੱਬਿਆ। ਇਸ ਲਈ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਵਿਊ ਪੈਦਾ ਕਰਨ ਲਈ ਤਸਵੀਰ ਤੇ ਕਾਫੀ ਕਲਿਕਬੇਟ ਤਸਵੀਰਾਂ ਅਤੇ ਨਾਟਕੀ ਭਾਸ਼ਾ ਲਾਈ ਗਈ ਹੈ ਅਤੇ ਮੈਨੂੰ ਮੰਨਣਾ ਪਏਗਾ ਇਸ ਨੇ ਮੇਰੀ ਦਿਲਚਸਪੀ ਵੀ ਖਿੱਚੀ। ਇਸ ਲਈ ਤੁਹਾਨੂੰ ਉਸ ਦੀ ਟੀਮ ਨੂੰ ਵੀਡੀਓ ਤੇ ਕਲਿੱਕ ਕਰਵਾਉਣ ਦਾ ਸਿਹਰਾ ਦੇਣਾ ਪਏਗਾ। ਤਾਂ ਆਓ ਵੀਡੀਓ ਚਲਾਈਏ ਅਤੇ ਵੇਖੀਏ ਕਿ ਉਹ ਕੀ ਕਹਿੰਦੇ। ਆਉਣ ਵਾਲੇ ਦਿਨਾਂ 'ਚ ਤੁਸੀਂ ਫਿਰ ਤੋਂ ਸਮੁੰਦਰ ਵਿਚਲੀਆਂ ਘਟਨਾਵਾਂ ਨੂੰ ਸੁਣੋਗੇ। ਬਹੁਤ ਜਲਦ ਤੁਸੀਂ ਇੱਕ ਸ਼ਿਪ ਦੇ ਸਿੰਕ ਹੋਣ ਦਾ ਇੱਕ ਸ਼ਿਪ ਆ ਤੇ ਉਹਦੇ 'ਚ ਇੱਕ ਪ੍ਰੋਬਲਮ ਆ ਗਈ ਆ ਤੇ ਉਹ ਸਮੁੰਦਰ ਦੇ ਵਿੱਚ ਉਹ ਲੀਕ ਕਰ ਗਿਆ ਆ, ਉਹ ਡੁੱਬ ਰਿਹਾ ਆ ਔਰ ਉਹ ਇੱਕ ਨਿਸ਼ਾਨ ਹੋਊਗਾ ਇੱਕ ਬਹੁਤ ਵੱਡੇ ਘਟਨਾਕ੍ਰਮ ਦਾ। ਬਹੁਤ ਜਲਦ ਤੁਸੀਂ ਇਹ ਖਬਰ ਨੂੰ ਸੁਣੋਗੇ ਕਿ ਇੱਕ ਵੱਡਾ ਸਮੁੰਦਰੀ ਬੇੜਾ, ਸਮੁੰਦਰੀ ਜਹਾਜ਼ ਕਹਿ ਲਓ, ਜੋ ਵੀ ਆ, ਕਿ ਉਹ ਜਿਹੜਾ ਆ ਉਹ ਸਮੁੰਦਰ ਦੇ ਵਿੱਚ ਹੀ ਉਹਨੂੰ ਪ੍ਰੋਬਲਮ ਆਈ ਹੈ, ਉਹ ਸਮੁੰਦਰ ਦੇ ਵਿੱਚ ਡੁੱਬ ਰਿਹਾ ਆ। ਠੀਕ ਹੈ, ਇਸ ਲਈ ਉਹ ਕਹਿੰਦੀ ਹੈ ਘਟਨਾ ਸਮੁੰਦਰ ਵਿੱਚ ਹੋਵੇਗੀ। ਇੱਕ ਜਹਾਜ਼ ਡੁੱਬੇਗਾ, ਜਹਾਜ਼ ਨੂੰ ਕੋਈ ਸਮੱਸਿਆ ਹੋਵੇਗੀ। ਉਹ ਕਹਿੰਦੀ ਹੈ ਇਸ ਵਿੱਚ ਲੀਕ ਆਵੇਗੀ ਜਾਂ ਇਹ ਡੁੱਬ ਰਿਹਾ ਹੈ। ਉਹ ਕਹਿੰਦੀ ਹੈ ਸਮੁੰਦਰ ਵਿੱਚ ਡੁੱਬ ਰਿਹਾ ਹੈ, ਭਾਵ ਉਹ ਜਹਾਜ਼ ਦੇ ਡੁੱਬਦੇ ਦ੍ਰਿਸ਼ ਦੀ ਕਲਪਨਾ ਕਰ ਸਕਦੀ ਹੈ ਸਮੁੰਦਰ ਵਿੱਚ। ਉਹ ਇਹ ਕਾਫੀ ਸਾਫ਼ ਅਤੇ ਸਪਸ਼ਟ ਕਹਿੰਦੀ ਹੈ ਇਹ ਇੱਕ ਵੱਡੀ ਤਬਾਹੀ ਹੋਵੇਗੀ, ਇਹ ਹੋਣ ਵਾਲੀ ਹੈ ਜਲਦੀ ਹੀ। ਫਿਰ ਉਹ ਕਹਿੰਦੀ ਹੈ ਇਹ ਵੱਡਾ ਜਹਾਜ਼ ਹੈ ਅਤੇ ਜਹਾਜ਼ ਦੀਆਂ ਸਮੱਸਿਆਵਾਂ ਅਤੇ ਡੁੱਬਣ ਨੂੰ ਦੁਹਰਾਉਂਦੀ ਹੈ। ਹੁਣ ਇਸ ਤਰ੍ਹਾਂ ਦੀਆਂ ਸਾਰੀਆਂ ਭਵਿੱਖਬਾਣੀਆਂ ਵਾਂਗੂ ਕੋਈ ਹੈਰਾਨੀ ਨਹੀਂ, ਕੋਈ ਖਾਸ ਵੇਰਵੇ ਨਹੀਂ ਦਿੱਤੇ ਗਏ, ਸਿਰਫ ਬਹੁਤ ਅਸਪਸ਼ਟ ਵਰਣਨ। ਇਸ ਲਈ ਉਹ ਸਹੀ ਤਾਰੀਖਾਂ ਅਤੇ ਸਮੇਂ ਦਾ ਕੋਈ ਸੰਕੇਤ ਨਹੀਂ ਦਿੰਦੀ, ਡੁੱਬਣ ਦੀ ਸਹੀ ਥਾਂ ਅਤੇ ਬਿਲਕੁਲ ਕੀ ਹੁੰਦਾ ਹੈ ਆਦਿ ਦੇ ਵੇਰਵੇ। ਸ਼ਾਇਦ ਸਭ ਤੋਂ ਮਹੱਤਵਪੂਰਨ ਜਹਾਜ਼ ਦਾ ਨਾਮ ਜਾਂ ਉਹ ਕਿਸ ਦੇਸ਼ ਦਾ ਝੰਡਾ ਲਹਿਰਾ ਰਿਹਾ ਹੈ, ਜੋ ਕਿ ਉਪਯੋਗੀ ਜਾਣਕਾਰੀ ਹੋਣੀ ਸੀ, ਬਿਲਕੁਲ ਵੀ ਜ਼ਿਕਰ ਨਹੀਂ ਕੀਤਾ ਗਿਆ। ਇਸ ਲਈ ਉਹ ਸਾਨੂੰ ਦੱਸਦੀ ਹੈ ਕਿ ਉਹ ਆਪਣੇ ਮਨ ਵਿੱਚ ਜਹਾਜ਼ ਨੂੰ ਡੁੱਬਦਾ ਵੇਖ ਸਕਦੀ ਹੈ, ਪਰ ਹੈਰਾਨੀ ਦੀ ਗੱਲ ਹੈ ਜਾਂ ਨਹੀਂ,
ਉਹ ਜਹਾਜ਼ ਦਾ ਨਾਮ ਪੜ੍ਹ ਨਹੀਂ ਸਕਦੀ, ਜੋ ਆਮ ਤੌਰ ਤੇ ਵੱਡੇ ਅੱਖਰਾਂ ਵਿੱਚ ਇਸ ਦੇ ਪਾਸੇ ਲਿਖਿਆ ਹੁੰਦਾ ਹੈ। ਹੁਣ ਫੌਜੀ ਜਹਾਜ਼ ਦਿੱਖ ਵਿੱਚ ਬਹੁਤ ਵੱਖਰੇ ਹੁੰਦੇ ਹਨ ਅਤੇ ਉਸਨੇ ਇਹ ਨਹੀਂ ਕਿਹਾ ਕਿ ਇਹ ਜਲ ਸੈਨਾ ਦਾ ਜਹਾਜ਼ ਹੈ, ਇਸ ਲਈ ਸਾਨੂੰ ਮੰਨਣਾ ਪਏਗਾ ਕਿ ਇਹ ਇੱਕ ਯਾਤਰੀ ਜਹਾਜ਼ ਜਾਂ ਕਿਸੇ ਤਰ੍ਹਾਂ ਦਾ ਵਪਾਰਕ ਜਹਾਜ਼ ਹੈ। ਇਸ ਲਈ ਜਹਾਜ਼ ਦਾ ਨਾਮ ਜ਼ਰੂਰ ਬੋ ਤੇ ਲਿਖਿਆ ਹੋਵੇਗਾ। ਹੁਣ ਜੇਕਰ ਉਸ ਕੋਲ ਇਹ ਸਾਰੇ ਖਾਸ ਵੇਰਵੇ ਹੁੰਦੇ ਤਾਂ ਇਹ ਸੱਚਮੁੱਚ ਕੁਝ ਹੁੰਦਾ, ਪਰ ਸਾਡੇ ਕੋਲ ਉਸ ਤੋਂ ਸਿਰਫ ਇਹ ਹੈ ਕਿ ਕਿਸੇ ਸਮੇਂ ਸਮੁੰਦਰ ਵਿੱਚ ਇੱਕ ਜਹਾਜ਼ ਡੁੱਬੇਗਾ, ਇੱਕ ਭਵਿੱਖਬਾਣੀ ਜੋ ਤੁਸੀਂ ਜਾਂ ਮੈਂ ਵੀ ਕਰ ਸਕਦੇ ਹਾਂ। ਸਮੁੰਦਰ ਵਿੱਚ ਜ਼ਾਹਿਰ ਤੌਰ ਤੇ ਹਮੇਸ਼ਾ ਹਾਦਸੇ ਅਤੇ ਤੂਫਾਨ ਆਉਂਦੇ ਰਹਿੰਦੇ ਹਨ ਆਦਿ, ਜਿਸ ਨਾਲ ਜਹਾਜ਼ ਕਦੇ-ਕਦੇ ਮੁਸੀਬਤ ਵਿੱਚ ਪੈਂਦੇ ਹਨ। ਇਸ ਲਈ ਇਸ ਦਾ ਮਤਲਬ ਹੈ ਕਿ ਉਸਨੇ ਆਪਣੇ ਆਪ ਨੂੰ ਕਾਫੀ ਗੁੰਜਾਇਸ਼ ਦਿੱਤੀ ਹੈ ਕਿ ਸਮੁੰਦਰ ਵਿੱਚ ਕਿਸੇ ਵੀ ਹਾਦਸੇ ਨੂੰ ਆਪਣੀ ਭਵਿੱਖਬਾਣੀ ਦੀ ਘਟਨਾ ਵਜੋਂ ਦੱਸ ਸਕੇ। ਤਾਂ ਉਸਨੇ ਪਿਛਲੇ ਸਾਲ 25 ਜਨਵਰੀ ਨੂੰ ਭਵਿੱਖਬਾਣੀ ਕੀਤੀ, ਪਰ ਇਸ ਨਾਲ ਇਸ ਅਖੌਤੀ ਨਬੀਆਂ ਨੂੰ ਥੋੜੀ ਮੁਸ਼ਕਲ ਆਉਂਦੀ ਹੈ। ਹੁਣ ਖੁਸ਼ਕਿਸਮਤੀ ਨਾਲ 2025 ਵਿੱਚ ਸਮੁੰਦਰ ਵਿੱਚ ਕੋਈ ਵੱਡੇ ਹਾਦਸੇ ਜਾਂ ਜਹਾਜ਼ ਡੁੱਬਣ ਦੀ ਘਟਨਾ ਨਹੀਂ ਹੋਈ ਅਤੇ ਇਹ ਚੰਗੀ ਖਬਰ ਹੈ, ਪਰ ਉਹ ਸਾਨੂੰ ਦੱਸਦੀ ਹੈ ਕਿ ਭਵਿੱਖਬਾਣੀ ਅਸਲ ਵਿੱਚ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ, ਜੋ ਕੁਝ ਹੈਰਾਨੀਜਨਕ ਹੈ। ਤਾਂ ਆਓ ਬਾਕੀ ਵੀਡੀਓ ਵੇਖੀਏ ਜੋ 23 ਮਈ ਤੇ ਫਾਸਟ ਫਾਰਵਰਡ ਕਰਦੀ ਹੈ ਅਤੇ ਆਓ ਵੇਖੀਏ ਕਿ ਉਹ ਕਿਸ ਬਾਰੇ ਗੱਲ ਕਰ ਰਹੀ है। उत्तर कोरिया नौसेना का 5000 टन का विध्वंसक जहाज लॉन्चिंग के समय किम जोंग उन के सामने ही पलट गया। निचले हिस्से में छेद होने से युद्धपोत का संतुलन बिगड़ गया और देखते ही देखते वो समुद्र में एक तरफ पलट गया। वॉरशिप तबाह, भड़का तानाशाह, किम जोंग उन नाराज, किस पर गिरेगी गाज। किम जोंग उन का मेगा प्रोजेक्ट लॉन्चिंग के दौरान ही फेल हो गया। का विध्वंसक जहाज लॉन्चिंग के दौरान ही डैमेज हो गया। ਖੈਰ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸਨਸਨੀਖੇਜ਼ ਅਤੇ ਬਹੁਤ ਨਾਟਕੀ ਰਿਪੋਰਟਿੰਗ ਨੂੰ ਛੱਡ ਕੇ ਜੋ ਭਾਰਤੀ ਖਬਰ ਚੈਨਲਾਂ ਤੇ ਹਮੇਸ਼ਾ ਮਿਲਦੀ ਹੈ, ਸਾਨੂੰ ਪਤਾ ਲੱਗਦਾ ਹੈ ਕਿ ਇਹ ਸਮੁੰਦਰ ਵਿੱਚ ਕੋਈ ਤਬਾਹੀ ਨਹੀਂ ਸੀ। ਉਹ ਜੋ ਭਵਿੱਖਬਾਣੀ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ ਉਹ ਹੈ ਅਸਲ ਵਿੱਚ ਉੱਤਰੀ ਕੋਰੀਆ ਦੇ ਇੱਕ ਜਲ ਸੈਨਾ ਦੇ ਵਿਨਾਸ਼ਕਾਰੀ ਜਹਾਜ਼ ਦੀ ਗਲਤ ਲਾਂਚ। ਜਿਵੇਂ ਕਿ ਤੁਸੀਂ ਵੀਡੀਓ ਤੋਂ ਵੇਖ ਸਕਦੇ ਹੋ, ਜਹਾਜ਼ ਦੀ ਲਾਂਚ ਦੌਰਾਨ ਜਹਾਜ਼ ਦਾ ਸਟਰਨ ਸਲਿਪਵੇ ਤੋਂ ਹੇਠਾਂ ਚਲਾ ਗਿਆ, ਪਰ ਜਹਾਜ਼ ਦਾ ਬੋ ਨਹੀਂ ਹਿੱਲਿਆ, ਇਸ ਲਈ ਜਹਾਜ਼ ਅੱਧਾ ਜ਼ਮੀਨ ਤੇ ਅਤੇ ਅੱਧਾ ਪਾਣੀ ਵਿੱਚ ਰਿਹਾ। ਜਹਾਜ਼ ਨੂੰ ਨੁਕਸਾਨ ਹੋਇਆ, ਪਰ ਉਸ ਵਿੱਚ ਕੋਈ ਸਵਾਰ ਨਹੀਂ ਸੀ ਕਿਉਂਕਿ ਜਹਾਜ਼ ਲਾਂਚ ਕੀਤਾ ਜਾ ਰਿਹਾ ਸੀ। ਅਸਲ ਵਿੱਚ ਜਹਾਜ਼ ਬਾਅਦ ਵਿੱਚ ਮੁਰੰਮਤ ਕਰਕੇ ਦੁਬਾਰਾ ਲਾਂਚ ਕੀਤਾ ਗਿਆ ਅਤੇ ਹੁਣ ਉੱਤਰੀ ਕੋਰੀਆ ਦੀ ਜਲ ਸੈਨਾ ਵਿੱਚ ਸ਼ਾਮਲ ਹੈ। ਹੁਣ ਜਦੋਂ ਕਿ ਇਸ ਜਹਾਜ਼ ਦੀ ਲਾਂਚ ਅਸਫਲ ਰਹੀ, ਇਹ ਉਸ ਪੈਮਾਨੇ ਦੀ ਤਬਾਹੀ ਨਹੀਂ ਸੀ ਜਿਸ ਦੀ ਉਹ ਆਪਣੀ ਵੀਡੀਓ ਵਿੱਚ ਭਵਿੱਖਬਾਣੀ ਕਰ ਰਹੀ ਸੀ। ਸਭ ਤੋਂ ਪਹਿਲਾਂ ਉਸ ਨੇ ਖਾਸ ਤੌਰ ਤੇ ਇੱਕ ਜਹਾਜ਼ ਦੇ ਡੁੱਬਣ ਦਾ ਜ਼ਿਕਰ ਕੀਤਾ ਸੀ ਸਮੁੰਦਰ ਵਿੱਚ, ਅਤੇ ਜਹਾਜ਼ ਦੀ ਲਾਂਚ ਨੂੰ ਸਮੁੰਦਰ ਵਿੱਚ ਹੋਣਾ ਨਹੀਂ ਕਿਹਾ ਜਾ ਸਕਦਾ। ਇਸ ਘਟਨਾ ਵਿੱਚ ਜਹਾਜ਼ ਸ਼ਾਇਦ ਹੀ ਪਾਣੀ ਨੂੰ ਛੂਇਆ, ਸਮੁੰਦਰ ਦੇ ਵਿਚਕਾਰ ਹੋਣ ਦੀ ਗੱਲ ਤਾਂ ਛੱਡੋ। ਦੂਜਾ, ਇਸ ਤਰ੍ਹਾਂ ਦਾ ਜਹਾਜ਼ ਲਗਭਗ 5000 ਟਨ ਭਾਰਾ ਹੁੰਦਾ ਹੈ, ਜੋ ਕਾਫੀ ਛੋਟਾ ਹੈ ਜਦੋਂ ਤੁਸੀਂ ਆਧੁਨਿਕ ਕਰੂਜ਼ ਜਹਾਜ਼ਾਂ ਬਾਰੇ ਸੋਚਦੇ ਹੋ ਜਿਹੜੇ 2 ਲੱਖ ਟਨ ਤੋਂ ਵੱਧ ਦੇ ਹੋ ਸਕਦੇ ਹਨ। ਇਸ ਲਈ ਵੱਡੀ ਤਸਵੀਰ ਵਿੱਚ ਕਾਫੀ ਛੋਟਾ ਜਹਾਜ਼। ਤੀਜਾ, ਜਿਵੇਂ ਕਿ ਤੁਸੀਂ ਵੀਡੀਓ ਤੋਂ ਵੇਖ ਸਕਦੇ ਹੋ, ਉਹ ਸਾਫ਼ ਕਹਿੰਦੀ ਹੈ ਕਿ ਜਹਾਜ਼ ਡੁੱਬੇਗਾ ਅਤੇ ਇਸ ਤੇ ਵੱਡੇ ਪੀਲੇ ਅੱਖਰਾਂ ਵਿੱਚ ਲਿਖਿਆ ਹੈ ਸਮੁੰਦਰੀ ਜਹਾਜ਼ ਡੁੱਬਾ, ਮਤਲਬ ਜਹਾਜ਼ ਡੁੱਬੇਗਾ। ਹੁਣ ਜਹਾਜ਼ ਡੁੱਬਿਆ ਨਹੀਂ, ਇਹ ਤਾਂ ਹੀ ਡੁੱਬ ਸਕਦਾ ਹੈ ਜੇਕਰ ਇਹ ਪਾਣੀ ਵਿੱਚ ਹੋਵੇ, ਅਤੇ ਸਾਰੀ ਸਮੱਸਿਆ ਇਹ ਸੀ ਕਿ ਇਹ ਪਾਣੀ ਵਿੱਚ ਸਹੀ ਢੰਗ ਨਾਲ ਲਾਂਚ ਨਹੀਂ ਹੋਇਆ। ਇਸ ਨੇ ਮੁਸ਼ਕਲ ਨਾਲ ਪਾਣੀ ਛੂਹਿਆ। ਇਸ ਲਈ ਇਹ ਸਭ ਮੈਨੂੰ ਕੁਝ ਬੇਚੈਨੀ ਵਾਲਾ ਲੱਗਦਾ ਹੈ। ਉਹ ਸਪਸ਼ਟ ਤੌਰ ਤੇ ਕੋਈ ਅਜਿਹੀ ਘਟਨਾ ਨਹੀਂ ਲੱਭ ਸਕੀ ਜੋ ਉਸ ਦੀ ਭਵਿੱਖਬਾਣੀ ਨਾਲ ਬਿਹਤਰ ਮੇਲ ਖਾਂਦੀ ਹੋਵੇ, ਇਸ ਲਈ ਉਸਨੇ ਇਸ ਜਹਾਜ਼ ਦੀ ਗਲਤ ਲਾਂਚ ਨਾਲ ਕੰਮ ਚਲਾਉਣਾ ਪਿਆ। ਪਰ ਇਸ ਦੇ ਬਾਵਜੂਦ ਉਹ ਬਹੁਤ ਜ਼ਿਆਦਾ ਫਖਰ ਨਾਲ ਅਤੇ ਬਹੁਤ ਭਰੋਸੇ ਨਾਲ ਹੇਠਾਂ ਕਹਿੰਦੀ ਹੈ, ਭਵਿੱਖਬਾਣੀ ਪੂਰੀ ਹੋਈ, ਮਤਲਬ ਭਵਿੱਖਬਾਣੀ ਪੂਰੀ ਹੋਈ। ਇਸ ਲਈ ਉਹ ਜ਼ਾਹਿਰ ਤੌਰ ਤੇ ਇਸ ਦੀ ਕੁਝ ਸ਼ਾਬਾਸ਼ੀ ਲੈਣ ਲਈ ਦ੍ਰਿੜ ਹੈ। ਅਤੇ ਜੇਕਰ ਤੁਸੀਂ ਟਿੱਪਣੀ ਭਾਗ ਵੇਖੋ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਆਮ ਅਮੀਨ ਅਤੇ ਹਲੇਲੂਇਆ ਆਦਿ ਨਾਲ ਭਰਿਆ ਹੋਇਆ ਹੈ, ਉਸ ਦੇ ਬਹੁਤ ਭਰੋਸੇਮੰਦ ਪੈਰੋਕਾਰਾਂ ਤੋਂ ਜੋ ਸਮਝਦੇ ਨਹੀਂ ਲੱਗਦੇ ਕਿ ਉਸਨੇ ਜੋ ਕਿਹਾ ਸੀ ਉਸ ਵਿੱਚੋਂ ਸ਼ਾਬਦਿਕ ਤੌਰ ਤੇ ਕੁਝ ਵੀ ਸੱਚ ਨਹੀਂ ਨਿਕਲਿਆ, ਇੱਕ ਵੀ ਸ਼ਬਦ ਨਹੀਂ। ਉਸ ਦੇ ਪੈਰੋਕਾਰ ਅਤੇ ਚੇਲੇ ਕੋਈ ਸਵਾਲ ਨਾ ਕਰਦੇ ਹੋਏ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਪੂਰੀ ਤਰ੍ਹਾਂ ਨਿਗਲ ਰਹੇ ਹਨ। ਅਤੇ ਇਹ ਇਸ ਖਾਸ ਕਿਸਮ ਦੀ ਬੇਤੁਕੀ ਗੱਲਾਂ ਦੀ ਇੱਕ ਕਲਾਸਿਕ ਉਦਾਹਰਣ ਹੈ ਜੋ ਇਹਨਾਂ ਇੰਜੀਲੀ ਪ੍ਰਚਾਰਕਾਂ ਦੁਆਰਾ ਕੀਤੀ ਜਾਂਦੀ ਹੈ। ਇਸ ਵੇਲੇ ਪੰਜਾਬ ਵਿੱਚ ਅਤੇ ਸੋਸ਼ਲ ਮੀਡੀਆ ਰਾਹੀਂ ਭਾਰੀ ਪ੍ਰਚਾਰ ਕੀਤਾ ਜਾਂਦਾ ਹੈ। ਇਹ ਲੋਕ ਸੋਸ਼ਲ ਮੀਡੀਆ ਦੀ ਪੂਰੀ ਤਰ੍ਹਾਂ ਵਰਤੋਂ ਕਰਦੇ ਹਨ। ਫੇਸਬੁੱਕ, YouTube, ਟਿਕਟੌਕ ਜੋ ਵੀ ਕਹੋ, ਉਹ ਇਹ ਵਰਤਦੇ ਹਨ। ਤਾਂ ਸੰਖੇਪ ਵਿੱਚ ਸਾਡੇ ਕੋਲ ਇੱਕ ਅਖੌਤੀ ਭਵਿੱਖਬਾਣੀ ਹੈ ਜੋ ਇੰਨੀ ਅਸਪਸ਼ਟ ਸੀ ਕਿ ਇਹ ਸਮੁੰਦਰ ਵਿੱਚ ਕਿਸੇ ਵੀ ਡੁੱਬਣ ਤੇ ਫਿੱਟ ਹੋ ਸਕਦੀ ਸੀ, ਪਰ ਜਿੰਨੀ ਵੀ ਅਸਪਸ਼ਟ ਹੋਣ ਦੀ ਕੋਸ਼ਿਸ਼ ਕੀਤੀ ਗਈ, ਇਹ ਹਰ ਪੱਖੋਂ ਅਸਫਲ ਰਹੀ। ਕੋਈ ਜਹਾਜ਼ ਡੁੱਬਿਆ ਨਹੀਂ, ਬਿਲਕੁਲ ਨਹੀਂ। ਖੈਰ, ਬਸ ਇਹੀ ਹੈ। ਮੈਂ ਸਿਰਫ ਸੋਚਿਆ ਕਿ ਇਹ ਵੀਡੀਓ ਤੁਹਾਡੇ ਲਈ ਕੁਝ ਮਨੋਰੰਜਨ ਮੁੱਲ ਲਈ ਸਾਹਮਣੇ ਲਿਆਵਾਂ। ਇੱਥੇ ਇਹਨਾਂ ਅਸਫਲ ਭਵਿੱਖਬਾਣੀਆਂ ਅਤੇ ਇਸ ਤਰ੍ਹਾਂ ਦੇ ਲੋਕਾਂ ਵਿੱਚ ਹਾਸੇ ਦਾ ਇੱਕ ਮਜ਼ਬੂਤ ਤੱਤ ਹੈ, ਮੈਨੂੰ ਮੰਨਣਾ ਪਏਗਾ। ਹੁਣ ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਪਸੰਦ ਕਰਦੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਅਤੇ ਜਿਵੇਂ ਕਿ ਜ਼ਿਕਰ ਕੀਤਾ ਗਿਆ, ਮੈਂ ਇਹਨਾਂ ਪੰਜਾਬੀ ਪਾਦਰੀਆਂ ਅਤੇ ਪ੍ਰਚਾਰਕਾਂ ਅਤੇ ਉਹਨਾਂ ਦੀਆਂ ਅਖੌਤੀ ਭਵਿੱਖਬਾਣੀਆਂ
ਤੇ ਭਵਿੱਖ ਵਿੱਚ ਵੀ ਹੋਰ ਵੀਡੀਓ ਬਣਾਵਾਂਗਾ ਅਤੇ ਉਮੀਦ ਹੈ ਕਿ ਅਗਲੀ ਵਾਰ ਤੁਹਾਨੂੰ ਮਿਲਾਂਗਾ।